सत श्री अकाल जी, थोड़ा स्वागत है जी चैनल जस टीवी विच। ਜਿਹੜੀ ਆਪਾਂ बेसिक मैथ्स वाली लड़ी चलाई हुई आ ਉਹਦਾ ਅੱਜ ਆਪਾਂ ਤੀਜਾ ਲੈਕਚਰ ਕਰਾਂਗੇ। पूरा ध्यान बना के रखियो, वीडियो ਨੂੰ अखीर तक देखियो तो ਤੁਹਾਨੂੰ सारी कहानी समझ आ जानी आ। एक अपना चैनल जरूर सबसक्राइब कर लो क्योंकि थोड़े वालों मैसेज आते भी सानू वीडियो का पता नहीं लगता। जो सबसक्राइब कराया हो बैल वाला बटन दबिया हो नोटिफिकेशन आजू, थोनों पता लग जू भी वीडियो आ गई तो वो खोल के देख लोगे। लो जी अज आप शुरू करते हैं तीजा लैक्चर। पहले दो लैक्चर जे तुसीं नहीं देखे तो वो जरूर देख लो, ਉਹਦੇ ਵਿੱਚ भी बड़ी वधिया जानकारी ਆਪਾਂ बहुत इंपॉर्टेंट गल्लां करियां ने। देखो मैथ कुछ नहीं है, ਜਦੋਂ ਸਾਡਾ बेस क्लीयर हो गया, सानू बेसिक्स सारे समझ आ गए तो ਅਸੀਂ ਵੱਟੇ ਚੱਕ ਦਾਂਗੇ, ਉਦੋਂ ਬਾਅਦ ਅਸੀਂ ਅੱਗੇ ਆਪੀ ਵਧੀ ਚੱਲਾਂਗੇ। ਅੱਜ ਆਪਾਂ ਕਰਾਂਗੇ ਵੀ ਜਦੋਂ ਅਸੀਂ x ਲੱਭਣਾ ਹੁੰਦਾ, ਸਾਨੂੰ ਸਾਰਿਆਂ ਨੂੰ ਪਤਾ ਵੀ ਚਲੋ x ਆ ਜੇ, y ਆ ਜੇ, z ਆ ਜੇ, p q r ਕਿਹੜਾ ਮਰਜ਼ੀ ਅੱਖਰ ਆ ਜੇ ਹਨਾ ਸਾਡੇ ਕੋਲੇ। ਜਦੋਂ ਅਸੀਂ ਉਹ ਲੱਭਣਾ ਹੁੰਦਾ ਆਪਾਂ ਅੱਜ ਕੱਲੇ ਦੀ ਗੱਲ ਕਰਾਂਗੇ, ਕੱਲੇ ਖਿਡਾਰੀ ਦੀ x ਦੀ। ਕਈ ਵਾਰੀ ਕੀ ਹੁੰਦਾ ਸਾਨੂੰ x + y ਵੀ ਹੁੰਦਾ ਨਾਲ, ਆਪਾਂ ਉਹਦੀ ਗੱਲ ਨਹੀਂ ਅੱਜ ਕਰਦੇ। ਅੱਜ ਆਪਾਂ ਕੱਲੇ x ਤੋਂ ਸ਼ੁਰੂ ਕਰਾਂਗੇ ਵੀ ਅਸੀਂ x ਕਿਵੇਂ ਲੱਭਣਾ। ਤੇ ਜਦੋਂ ਅਸੀਂ x ਲੱਭਣਾ ਸਿੱਖ ਗਏ ਤਾਂ ਯਕੀਨ ਮੰਨਿਓ ਅਸੀਂ ਬਹੁਤ ਮਜ਼ਬੂਤ ਹੋ ਜਾਾਂਗੇ ਮੈਥ 'ਚ। ਜਿਹਨੂੰ x ਲੱਭਣ ਦਾ ਹਿਸਾਬ ਆ ਗਿਆ ਉਹ ਪੂਰਾ ਘੈਂਟ ਹੋ ਗਿਆ। ਉਹਨੇ ਬੜੀਆਂ ਇਕੁਏਸ਼ਨਸ 'ਚ ਆਪ ਹੀ x ਕ੍ਰੀਏਟ ਕਰ ਲੈਣਾ ਤੇ ਲੱਭ ਲੈਣਾ। ਸਵਾਲ ਨੂੰ ਦੇਖ ਕੇ ਆਪ ਹੀ ਇਕੁਏਸ਼ਨ ਬਣਾ ਲੈਣੀ ਆ ਤੇ ਉਦੋਂ ਬਾਅਦ x ਦੀ ਵੈਲਿਊ ਕੱਢ ਕੇ ਉੱਤਰ ਕੱਢ ਲੈਣਾ। ਠੀਕ ਹੈ ਜੀ। ਹੁਣ ਕਿਵੇਂ ਲੱਭਣਾ ਆਪਾਂ ਇੱਥੇ ਦੇਖੋ 6 ਤਰੀਕਿਆਂ ਦੇ ਸੈਂਪਲ ਲੈ ਲਏ। ਪਹਿਲਾ ਸੈਂਪਲ ਸਾਡੇ ਕੋਲ ਸਿੰਪਲ ਆ, ਸੌਖਾ। x ਦੇ ਨਾਲ ਕੁਝ ਪਲੱਸ 'ਚ ਲਿਖਿਆ ਹੁੰਦਾ, ਅੱਗੇ ਉੱਤਰ ਲਿਖਿਆ। ਇਹ ਸਾਨੂੰ ਐਂ ਵੀ ਆ ਸਕਦਾ x + 9 = -24 ਜਾਂ -28। ਇੱਧਰ ਮਾਈਨਸ 'ਚ ਵੀ ਆ ਸਕਦੀ ਆ, ਇੱਥੇ ਵੀ ਮਾਈਨਸ 'ਚ ਆ ਸਕਦੀ ਆ, ਕੁਝ ਵੀ ਆ ਸਕਦਾ। x ਦੇ ਨਾਲ ਕੋਈ ਚੀਜ਼ ਪਲੱਸ ਕਰੀ ਆ ਤੇ ਉਹਦਾ ਉੱਤਰ ਲਿਖਿਆ। ਹੁਣ ਸਾਨੂੰ ਉਹ ਕਹਿੰਦੇ ਵੀ x ਦੀ ਵੈਲਿਊ ਦੱਸੋ ਕਿੰਨੀ ਆ। ਜੇ ਸਾਡੇ ਕੋਲ ਆਹ ਹੈਗਾ x + 9 = 28 ਆ, ਸਾਨੂੰ ਕਹਿੰਦਾ ਵੀ x ਦੀ ਵੈਲਿਊ ਲੱਭੋ। ਅਸੀਂ ਕੀ ਕਰਾਂਗੇ, ਇੱਕ ਤਾਂ ਦੇਸੀ ਤਰੀਕਾ ਦੀ ਦਿਮਾਗ ਲਾਵਾਂਗੇ ਵੀ ਕਿੰਨੇ 'ਚ 9 ਜੋੜੀਏ 28 ਬਣੂ। ਅਸੀਂ ਕਹਿੰਦਾਂਗੇ 19। ਚੱਕੋ ਜੀ, x ਦੀ ਜਿਹੜੀ ਵੈਲਿਊ ਆ 19 ਆ। ਵੀ ਜੇ ਅਸੀਂ x ਦੀ ਥਾਂ ਤੇ 19 ਲਿਖ ਦਈਏ ਤਾਂ ਜਿਹੜਾ ਇਹ ਸਵਾਲ ਆ ਉਹ ਜਮਾਂ ਸਹੀ ਬਣ ਜੂ। 19 + 9 = 28। ਹੁਣ ਜਦੋਂ ਸਾਡੇ ਕੋਲ ਰਕਮਾਂ ਵੱਡੀਆਂ ਆ ਜਾਂਦੀਆਂ ਉੱਥੇ ਪੰਗਾ ਪੈ ਜਾਂਦਾ, ਉੱਥੇ ਨਹੀਂ ਨਾ ਸਾਨੂੰ ਭੇਤ ਆਉਣਾ। ਫਿਰ ਤਾਂ ਅਸੀਂ ਕੈਲਕੂਲੇਸ਼ਨਾਂ ਹੀ ਕਰਦੇ ਰਹਿ ਜਾਾਂਗੇ। ਉੱਥੇ ਅਸੀਂ ਤਰੀਕਾ ਕੀ ਵਰਤਣਾ ਹੁੰਦਾ, ਅਸੀਂ ਜਦੋਂ ਆਹ ਸਾਡੇ ਕੋਲ ਬਰਾਬਰ ਦਾ ਸਾਈਨ ਆ, ਕੁਛ ਰਕਮਾਂ ਸਾਡੇ ਕੋਲ ਇੱਧਰ ਪਈਆਂ ਹੁੰਦੀਆਂ ਹਨਾ, ਐਂ ਪਲੱਸ, ਕੁਛ ਰਕਮਾਂ ਸਾਡੇ ਕੋਲ ਇੱਧਰ ਪਈਆਂ ਹੁੰਦੀਆਂ, ਇਹ ਪਲੱਸ ਦੀਆਂ ਨੇ। ਹੋ ਸਕਦਾ ਸਾਡੇ ਕੋਲ ਮਲਟੀਪਲਾਈ ਤੇ ਡਿਵਾਈਡ ਦੀਆਂ ਵੀ ਹੋਣ, ਗੁਣਾ ਦੀ ਰਕਮ ਵੀ ਇੱਧਰ ਹੋਵੇ, ਡਿਵਾਈਡ ਦੀ ਵੀ ਹੋਵੇ, ਇੱਧਰ ਵੰਡੋ ਦੀ ਵੀ ਹੋਵੇ। ਹੁਣ ਜਦੋਂ ਅਸੀਂ ਇੱਧਰਲੀ ਰਕਮ ਨੂੰ ਇੱਧਰ ਲੈ ਕੇ ਜਾਣਾ, ਆਹ ਪਲੱਸ ਆ ਤਾਂ ਇਹ ਬਣ ਜੂ ਮਾਈਨਸ। ਜੇ ਆਹ ਗੁਣਾ ਵਾਲੀ ਨੂੰ ਇੱਧਰ ਲੈ ਜਾਣਾ ਤਾਂ ਇੱਧਰ ਆ ਕੇ ਬਣ ਜੂ ਵੰਡੋ ਦੀ। ਜੇ ਅਸੀਂ ਇਹ ਵੰਡੋ ਵਾਲੀ ਨੂੰ ਇੱਧਰ ਲਿਜਾਣਾ ਤਾਂ ਇੱਧਰ ਆ ਕੇ ਇਹ ਬਣ ਜੂ ਗੁਣਾ ਦੀ। ਹੁਣ ਜੇ ਆਹ ਪਲੱਸ ਨੂੰ ਅਸੀਂ ਇੱਧਰ ਲੈ ਕੇ ਆਉਣਾ, ਥਾਂ ਚੇਂਜ ਕਰਨੀ ਤਾਂ ਇਹ ਬਣ ਜੂ ਮਾਈਨਸ ਦੀ। ਜੇ ਅਸੀਂ ਇਹ ਗੁਣਾ ਵਾਲੀ ਨੂੰ ਇੱਧਰ ਲੈ ਕੇ ਆਉਣਾ ਤਾਂ ਇਹ ਬਣ ਜੂ ਵੰਡੋ ਦੀ। ਤੇ ਜੇ ਅਸੀਂ ਆਹ ਵੰਡੋ ਵਾਲੀ ਨੂੰ ਇੱਧਰ ਲੈ ਕੇ ਆਉਣਾ ਇਹ ਬਣ ਜੂ ਗੁਣਾ ਦੀ। ਸਮਝ ਲਓ ਵੀ ਕਿਵੇਂ ਸਾਡੇ ਕੋਲ ਇਹਨਾਂ ਦੇ ਰੂਪ ਚੇਂਜ ਹੁੰਦੇ ਆ, ਜਾਂ ਕਹਿ ਲਓ ਇਹਨਾਂ ਦੇ ਸਾਈਨ ਬਦਲ ਜਾਂਦੇ ਆ। ਹੁਣ ਆਪਾਂ ਦੇਖਦੇ ਹਾਂ ਸਵਾਲ ਹੱਲ ਕਰਕੇ। ਸਾਡੇ ਕੋਲ ਹੈਗਾ x + 9 = 28। ਅਸੀਂ ਕੋਸ਼ਿਸ਼ ਕਰਨੀ ਹੁੰਦੀ ਆ ਵੀ ਜਿਹੜਾ x ਆ ਉਹ ਸਾਡੇ ਕੋਲ ਇੱਧਰ ਹੀ ਪਿਆ ਰਹਿ ਜੇ। ਪਹਿਲੀ ਕੋਸ਼ਿਸ਼ ਇਹ ਕਰਨੀ ਆ ਜਿਹੜਾ x ਆ ਇੱਥੇ ਹੀ ਰਹਿ ਜੇ। ਠੀਕ ਹੈ ਜੀ। ਦੂਜੀ ਕੋਸ਼ਿਸ਼ ਇਹ ਕਰਨੀ ਆ ਵੀ ਜਿਹੜਾ x ਆ ਉਹ ਪੋਜ਼ਿਟਿਵ 'ਚ ਹੀ ਰਵੇ, ਵੀ ਪਲੱਸ 'ਚ। ਦੇਖੋ ਕਰ ਤਾਂ ਅਸੀਂ ਕਿਵੇਂ ਮਰਜ਼ੀ ਸਕਦੇ ਹਾਂ, ਇਹਨੂੰ ਜੇ ਅਸੀਂ ਪੋਜ਼ਿਟਿਵ ਬਣਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਪੋਜ਼ਿਟਿਵ ਰੱਖਣ ਦੀ ਕੋਸ਼ਿਸ਼ ਕਰਾਂਗੇ ਤਾਂ ਸਵਾਲ ਸਾਡਾ ਸੌਖਾ ਨਿਕਲ ਜਾਊਗਾ। ਹੁਣ ਆਪਾਂ ਦੇਖਦੇ ਹਾਂ ਕਰਨਾ ਕਿਵੇਂ ਆ। ਆਹ ਸਾਡੇ ਕੋਲ x ਆ ਨਾ, x ਨੂੰ ਅਸੀਂ ਇੱਥੇ ਖੜਾ ਹੀ ਰੱਖਾਂਗੇ, x ਨੂੰ ਨਹੀਂ ਛੇੜਦੇ। 28 ਨੂੰ ਵੀ ਆਪਦੀ ਥਾਂ ਤੇ ਰੱਖਾਂਗੇ। ਆਪਾਂ ਕੀ ਕਰਾਂਗੇ, ਆ ਇੱਥੇ +9 ਆ, ਜੇ ਅਸੀਂ ਇਹਨੂੰ ਇੱਧਰ ਲੈ ਕੇ ਜਾਣਾ ਤਾਂ ਇਹ ਕੀ ਬਣ ਜੂ, ਪਲੱਸ ਦਾ ਅਸੀਂ ਕਰਿਆ ਸੀ ਭਾਈ, ਜੇ ਅਸੀਂ = ਤੋਂ ਉੱਧਰਲੇ ਪਾਸੇ ਲੈ ਕੇ ਜਾਣਾ ਤਾਂ ਉਹ -9 ਬਣ ਜੂ। ਫਿਰ ਸਾਡੇ ਕੋਲ ਉੱਤਰ ਆ ਜੂ x = 28 ਚੋਂ 9 ਮਾਈਨਸ ਕੀਤੇ 19। ਲਓ ਜੀ ਆ ਗਿਆ ਨਾ ਸਾਡੇ ਕੋਲ ਉਹੀ x = 19 ਬਣ ਗਈ ਨਾ ਗੱਲ। ਹੁਣ ਜੋ ਤੁਹਾਨੂੰ ਦੱਸ ਰਹੇ ਸੀ ਉਹ ਪੰਗਾ ਆਪਾਂ ਕਿਉਂ ਨਹੀਂ ਲੈਣਾ, ਦੇਖੋ ਚੈੱਕ ਕਰੋ। ਆਪਾਂ ਇੱਥੇ ਲਿਖਤਾ x + 9 = 28। ਹੁਣ ਅਸੀਂ ਕਿਹਾ ਵੀ ਅਸੀਂ ਤਾਂ x ਨੂੰ ਇੱਧਰ ਵੀ ਲੈ ਕੇ ਜਾ ਸਕਦੇ ਹਾਂ, ਅਸੀਂ x ਹੀ ਉੱਧਰ ਲੈ ਜਾਂਦੇ ਹਾਂ। ਆਪਾਂ ਕੀ ਕੀਤਾ, x ਉਰੇ ਪਲੱਸ ਦਾ ਸੀ ਨਾ, = ਆ ਨਾ 9 ਤਾਂ ਫਿਰ ਉਰੀ ਰਹੂਗਾ। ਆਪਾਂ x ਨੂੰ ਉੱਧਰ ਲੈ ਗਏ, ਉਹ ਬਣ ਗਿਆ -x। 28 ਇੱਧਰ ਪਲੱਸ ਦਾ ਸੀ, 28 ਨੂੰ ਇੱਧਰ ਲੈ ਆਏ, ਉਹ ਬਣ ਜੂ ਸਾਡੇ ਕੋਲੇ -28 + 9। 9 ਤਾਂ ਪਲੱਸ ਦਾ ਸੀ, ਇੱਧਰ ਹੀ ਰਿਹਾ, 9 ਤਾਂ ਅਸੀਂ ਹਿਲਾਇਆ ਨਹੀਂ। 28 ਪਲੱਸ ਦਾ ਸੀ, ਇਹਨੂੰ ਇੱਧਰ ਲਿਆਵਾਂਗੇ ਤਾਂ -28 ਬਣ ਜੂ। x ਪਲੱਸ ਦਾ ਸੀ, ਇਹਨੂੰ = ਤੋਂ ਉੱਧਰ ਲਿਜਾਵਾਂਗੇ -x ਬਣ ਜੂ ਨਾ। ਹੁਣ -28 ਦੇ ਵਿੱਚ 9 ਪਲੱਸ ਕਰਨੇ ਆਪਾਂ। ਇਹ ਅਸੀਂ ਸਾਰਿਆਂ ਨੇ ਪਿਛਲੀਆਂ ਵੀਡੀਓ 'ਚ ਦੇਖਿਆ ਵੀ ਬਾਹਲਾ ਦਿਮਾਗ ਨਹੀਂ ਲਾਉਣਾ, ਵੱਡੇ 'ਚ ਛੋਟਾ ਮਾਈਨਸ ਕਰੋ। 28 'ਚ 9 ਕੱਢੇ 19
ਤੇ ਜਿਹੜਾ ਵੱਡਾ ਹੁੰਦਾ ਉਹਦਾ ਸਾਈਨ ਲਾ ਦਿਓ। 28 ਸਾਡੇ ਕੋਲ ਵੱਡਾ ਉਹਦਾ ਸਾਈਨ ਕੀ ਆ ਮਾਈਨਸ, ਅਸੀਂ ਮਾਈਨਸ ਲਾ ਦਾਂਗੇ ਇਕੁਅਲ ਟੂ ਮਾਈਨਸ ਐਕਸ। ਹੁਣ ਸਾਨੂੰ ਪਤਾ ਮਾਈਨਸ ਮਾਈਨਸ ਕੱਟੇ ਗਏ, ਜੇ ਦੋਨੇ ਪਾਸੇ ਮਾਈਨਸ ਆ ਸਾਡੇ ਕੋਲ ਉਹਨੂੰ ਕੱਟ ਦਾਂਗੇ ਤੇ ਉੱਤਰ ਆ ਜੂ ਸਾਡੇ ਕੋਲ x ਇਕੁਅਲ ਟੂ 19 ਉਹੀ ਆ ਗਿਆ। ਪਰ ਅਸੀਂ ਮਾਈਨਸਾਂ ਹੀ 'ਚ ਪੈ ਗਏ, ਸਿਆਪਾ ਕਿੰਨਾ ਹੋ ਗਿਆ ਸੀ। ਇਸ ਕਰਕੇ x ਨੂੰ ਆਪਾਂ ਪੋਜ਼ਿਟਿਵ ਹੀ ਰੱਖ ਲਈਏ ਤੇ ਜਿੱਥੇ ਪਿਆ ਉੱਥੇ ਪਿਆ ਰਹਿਣ ਦੀਏ, ਜੇ ਉਹ ਪੋਜ਼ਿਟਿਵ ਆ ਉਹਨੂੰ ਨਾ ਛੇੜੀਏ। ਹੁਣ ਫਰਜ਼ ਕਰੋ ਸਾਡੇ ਕੋਲੇ ਹੁੰਦਾ 28 ਮਾਈਨਸ ਐਕਸ ਇਕੁਅਲ ਟੂ 19, ਸਾਨੂੰ ਆਹ ਸਵਾਲ ਦਿੱਤਾ ਹੁੰਦਾ, ਅਸੀਂ ਤੇ ਦੇਖਾਂਗੇ ਵੀ x ਮਾਈਨਸ ਦਾ ਯਾਰ ਵੀ ਚੱਲ ਆਪਾਂ ਇੰਨੀ ਕੁ ਕਿਰਪਾ ਕਰ ਦਈਏ x ਨੂੰ ਪਲੱਸ ਦਾ ਕਰ ਲਈਏ। x ਨੂੰ ਪਲੱਸ ਦਾ ਕਰਨ ਵਾਸਤੇ ਅਸੀਂ ਉੱਧਰ ਲੈ ਕੇ ਜਾਵਾਂਗੇ, 28 ਨੂੰ ਇੱਧਰ ਹੀ ਪਿਆ ਰਹਿਣ ਦਿਓ ਇਕੁਅਲ ਟੂ x ਉਰੇ ਮਾਈਨਸ ਦਾ ਸੀ, x ਉਰੇ ਪਲੱਸ ਦਾ ਹੋ ਗਿਆ। ਆ 19 ਉਰੇ ਪਲੱਸ ਦਾ ਸੀ, ਇਹ ਇੱਧਰ ਆ ਕੇ ਕੀ ਹੋ ਜੂ ਮਾਈਨਸ ਦਾ। ਲਓ ਜੀ 28 ਤਾਂ ਪਲੱਸ ਦਾ ਹੈਗਾ ਹੀ ਸੀ, ਸਾਨੂੰ ਪਤਾ ਹੈਗਾ ਜਿਹਦੇ ਮੂਹਰੇ ਕੋਈ ਸਾਈਨ ਨਹੀਂ ਉਹ ਪਲੱਸ ਦਾ। 28 ਚੋਂ 19 ਕੱਢੇ 9 ਇਕੁਅਲ ਟੂ x ਆ ਗਿਆ ਸਾਡੇ ਕੋਲ ਉੱਤਰ। x ਇਕੁਅਲ ਟੂ ਫਿਰ 9 ਆ। ਫਿਰ x ਦੀ ਵੈਲਿਊ ਆ ਜਿਹੜੀ ਉਹ 9 ਆ, ਉਹ ਅਸੀਂ ਚੈੱਕ ਕਿਵੇਂ ਕਰਨੀ ਹੁੰਦੀ ਆ, ਇੱਥੇ ਆਪਾਂ x ਦੀ ਵੈਲਿਊ ਪੁੱਟ ਕਰ ਦਾਂਗੇ 28 ਮਾਈਨਸ 9 ਇਕੁਅਲ ਟੂ 19। ਜੇ ਸਾਡੇ ਕੋਲ ਇਕੁਏਸ਼ਨ ਠੀਕ ਬਣ ਗਈ ਤਾਂ ਬਿਲਕੁਲ ਸਹੀ ਆ, ਠੀਕ ਹੈ ਜੀ, ਆਨਸਰ ਸਾਡਾ ਠੀਕ ਆ। ਹੁਣ ਆਪਾਂ ਅੱਗੇ ਵਧਦੇ ਹਾਂ ਦੂਜੇ ਤੇ। ਇਹ ਸੀ ਜਦੋਂ x ਨਾਲ ਕੁਝ ਪਲੱਸ ਹੋਵੇ, ਇਹ ਸੀ ਜਦੋਂ ਮਾਈਨਸ ਹੋਵੇ। ਇਹ ਵੀ ਤੁਸੀਂ ਸਾਰੇ ਸਿੱਖ ਜਾਓਗੇ, ਨਾਲ ਦੀ ਨਾਲ ਆਪ ਕੱਢ ਲਿਆ ਕਰੋ, ਇੱਕ ਨੋਟਬੁੱਕ ਜ਼ਰੂਰ ਨਾਲ ਰੱਖਿਆ ਕਰੋ ਤੇ ਉਹ ਨਾਲ ਨਾਲ ਸੋਲਵ ਕਰਦੇ ਰਿਹਾ ਕਰੋ। x ਸਾਡੇ ਕੋਲ ਉਰੇ ਪਲੱਸ ਦਾ ਹੈਗਾ, ਇੱਥੇ ਪਿਆ ਰਹਿਣ ਦਿਓ, ਕਾਹਨੂੰ ਪੰਗੇ ਲੈਣੇ ਆ। ਇਕੁਅਲ ਟੂ ਆ 20 ਉਰੇ ਪਲੱਸ ਦਾ ਹੈਗਾ ਨਾ, ਪਲੱਸ 20 ਐਂ ਪਿਆ ਰਹਿਣ ਦਿਓ। ਆ 14 ਉਰੇ ਮਾਈਨਸ ਦਾ, ਉੱਧਰ ਜਾ ਕੇ ਕੀ ਬਣ ਜੂ ਪਲੱਸ ਦਾ। x ਇਕੁਅਲ ਟੂ ਸਾਡੇ ਕੋਲੇ ਆ ਗਿਆ ਫਿਰ 34, ਠੀਕ ਹੈ ਜੀ। ਹੁਣ ਆਪਾਂ ਚੈੱਕ ਕਰਨਾ x ਦੀ ਵੈਲਿਊ ਇਹ 'ਚ ਪੁੱਟ ਕਰ ਦਾਂਗੇ 34 ਮਾਈਨਸ 14 ਇਕੁਅਲ ਟੂ 20, ਠੀਕ ਹੈ ਜੀ। 34 ਚ 14 ਕੱਢੇ 20 ਹੁੰਦੇ ਉੱਤਰ ਸਾਡਾ, ਠੀਕ ਹੈ। x ਦੀ ਵੈਲਿਊ ਆ ਭਾਈ 34, ਕੱਢਤੀ x ਦੀ ਵੈਲਿਊ। ਇਹ ਸੀ ਪਲੱਸ ਮਾਈਨਸ ਵਾਲੇ, ਤੁਸੀਂ ਜਿੰਨੇ ਮਰਜ਼ੀ ਕਰੀ ਜਾਓ। ਫਰਜ਼ ਕਰੋ ਸਾਡੇ ਕੋਲ ਆ ਗਿਆ x ਪਲੱਸ 7 ਪਲੱਸ 9 ਮਾਈਨਸ 12 ਇਕੁਅਲ ਟੂ 80, ਆ ਲਿਖਤਾ। 80 ਦੀ ਥਾਂ ਤੇ ਜੇ ਤੁਸੀਂ ਮਾਈਨਸ 80 ਲਿਖਣਾ ਤਾਂ ਮਾਈਨਸ 80 ਲਿਖ ਲਓ, ਜੋ ਮਰਜ਼ੀ ਲਿਖ ਲਓ। ਹੁਣ ਆਪਾਂ ਕੀ ਕਰਾਂਗੇ, x ਨੂੰ ਇੱਥੇ ਹੀ ਰੱਖ ਲਾਂਗੇ। x ਨੂੰ ਇੱਥੇ ਹੀ ਰੱਖ ਲਿਆ, ਉਹ 80 ਉਧਰ ਪਲੱਸ ਦਾ ਪਲੱਸ 80 ਉਵੇਂ ਹੀ ਰੱਖਤਾ। ਆਹ 7 ਇੱਧਰ ਪਲੱਸ ਦਾ, ਉਧਰ ਜਾ ਕੇ ਮਾਈਨਸ ਦਾ। ਆ 9 ਇੱਧਰ ਪਲੱਸ ਦਾ, ਉਧਰ ਜਾ ਕੇ ਮਾਈਨਸ ਦਾ। ਆ 12 ਇੱਧਰ ਮਾਈਨਸ ਦਾ, ਉਧਰ ਜਾ ਕੇ ਪਲੱਸ ਦਾ, ਠੀਕ ਹੈ ਜੀ। ਹੁਣ ਆਪਾਂ ਇੱਥੇ ਕੀ ਕਰਦੇ ਹੁੰਦੇ, ਸਾਨੂੰ ਸਾਰਿਆਂ ਨੂੰ ਪਤਾ ਇੱਕੋ ਜਿਹੇ ਜਿਹੜੇ ਸਾਈਨ ਵਾਲੇ ਹੁੰਦੇ ਉਹਨਾਂ ਨੂੰ ਜੋੜਦੇ ਹੁੰਦੇ ਆ। ਪਿਛਲੀਆਂ ਵੀਡੀਓ 'ਚ ਆਪਾਂ ਕਰਿਆ 80 ਤੇ 12 ਇੱਕੋ ਜਿਹੇ ਸਾਈਨ ਵਾਲਿਆਂ ਨੇ, 80 ਤੇ 12 92 ਮਾਈਨਸ 7 ਤੇ 9 ਇੱਕੋ ਵਾਲੇ ਆ ਮਾਈਨਸ 16, ਠੀਕ ਹੈ ਜੀ। ਪਲੱਸ 92 ਆ ਮਾਈਨਸ 16, 92 ਚੋਂ 16 ਕੱਢੇ ਕਿੰਨੇ ਹੁੰਦੇ ਆ ਸਾਨੂੰ ਪਤਾ 76। ਆਪਾਂ ਇੱਥੇ ਸਾਈਨ ਦੂਜੇ ਲੋਟ ਵੀ ਕਰ ਸਕਦੇ ਹਾਂ, 92 ਵੱਡਾ ਉਹ 'ਚ 16 ਕੱਢੇ 76 ਆ ਗਿਆ, ਤੇ ਸਾਈਨ ਆਪਾਂ ਲਾਉਣਾ ਵੱਡੀ ਰਕਮ ਦਾ। 92 ਉਰੇ ਵੱਡਾ ਸੀ ਤਾਂ 76 ਦੇ ਮੂਹਰੇ ਵੀ ਵੱਡਾ ਆਊਗਾ, ਪਲੱਸ ਆਊਗਾ, ਲਾਈਏ ਚਾਹੇ ਨਾ ਲਾਈਏ ਉੱਤਰ ਸਾਡਾ ਆ ਗਿਆ, ਠੀਕ ਹੈ ਜੀ। ਪਲੱਸ ਮਾਈਨਸ ਵਾਲਾ ਹੋ ਗਿਆ। ਹੁਣ ਆਪਾਂ ਕਰਦੇ ਹਾਂ ਮਲਟੀਪਲਾਈ ਵਾਲਾ, ਜਦੋਂ ਅਸੀਂ ਗੁਣਾਕਾਰੀ ਹੋਵੇ x ਨੂੰ ਕਿਸੇ ਨੰਬਰ ਨਾਲ। ਇਹ ਆ ਸਾਡੇ ਕੋਲੇ 6x ਇਕੁਅਲ ਟੂ 30। ਜੇ ਅਸੀਂ 6x ਲਿਖਿਆ, 2x ਲਿਖਿਆ, 3x ਲਿਖਿਆ, ਉਹਦਾ ਮਤਲਬ ਹੁੰਦਾ 6 ਨੂੰ ਗੁਣਾ ਕਰਿਆ x ਨਾਲ, 2 ਨੂੰ ਗੁਣਾ ਕਰਿਆ x ਨਾਲ, ਇਕੁਅਲ ਟੂ 3 ਨੂੰ ਗੁਣਾ ਕਰਿਆ x ਨਾਲ। ਅਸੀਂ ਉੱਥੇ ਇਹ ਨਹੀਂ ਸਮਝਣਾ, ਅਸੀਂ ਸਮਝ ਜਾਂਦੇ ਹਾਂ ਵੀ ਇਹ ਬਣ ਗਿਆ 6 ਦੇ ਵਿੱਚ ਪਲੱਸ x। ਇਹਨਾਂ 'ਚ ਫਰਕ ਆ ਇਹ ਚੀਜ਼ 'ਚ, ਇਹ ਨਹੀਂ ਅਸੀਂ ਕੰਮ ਕਰ ਦੇਣਾ। ਜੇ 6 ਦੇ ਨਾਲ x ਲਿਖਿਆ ਵਿਚਾਲੇ ਕੋਈ ਸਾਈਨ ਨਹੀਂ, ਉਹਦਾ ਮਤਲਬ ਇਹ ਹੈਗਾ 6 ਇੰਟੂ x, ਉਹ ਅੰਡਰਸਟੂਡ ਹੀ ਹੁੰਦਾ, ਠੀਕ ਹੈ ਜੀ। ਇਹ ਹੋਗਾ 6 ਇੰਟੂ x। ਆਪਾਂ ਇੱਥੇ ਫੇਰ ਕੀ ਕਰਨਾ, ਚਾਹੇ ਐਂ ਮੰਨ ਲਓ, ਐਂ ਸਮਝ ਲਓ 6 ਇੰਟੂ x ਇਕੁਅਲ ਟੂ 30 ਆ। ਜਦੋਂ ਅਸੀਂ x ਇੱਧਰ ਹੀ ਰੱਖਣਾ, ਸਾਨੂੰ ਪਤਾ x ਉਰੇ ਪੋਜ਼ਿਟਿਵ ਦਾ ਤਾਂ ਹੈਗਾ ਹੀ ਆ, ਠੀਕ ਹੈ ਜੀ। x ਨੂੰ ਅਸੀਂ ਇੱਥੇ ਹੀ ਰੱਖਣਾ, ਤਾਂ ਜਿਹੜਾ 6 ਹੈ ਇੱਥੇ ਮਲਟੀਪਲਾਈ ਦਾ ਇਹਦੇ ਨਾਲ, ਫਿਰ ਉੱਧਰ ਜਾ ਕੇ ਇਹ ਕੀ ਬਣੂਗਾ, ਉਰੇ 6 ਮਲਟੀਪਲਾਈ ਹੋ ਰਿਹਾ ਹੈਗਾ ਹੈ ਨਾ, ਮਲਟੀਪਲਾਈ ਦੇ ਰੂਪ 'ਚ, ਤਾਂ ਉੱਧਰ ਜਾ ਕੇ ਇਹ ਬਣੂਗਾ ਸਾਡੇ ਕੋਲੇ ਡਿਵੀਜ਼ਨ ਦਾ। x ਇੱਥੇ ਹੀ ਰਹਿ ਜੂਗਾ, ਆ 30 ਆ ਜਿਹੜਾ 6 ਇੱਧਰ ਗੁਣਾ 'ਚ, ਉਹ ਜਾ ਕੇ ਥੱਲੇ ਬਣ ਜੂ ਡਿਵਾਈਡ 'ਚ। ਜੇ ਐਂ ਨਹੀਂ ਲਿਖਣਾ ਤੁਸੀਂ ਐਂ ਵੀ ਲਿਖ ਸਕਦੇ ਹੋ 30 ਡਿਵਾਈਡ ਬਾਏ 6। ਸਾਨੂੰ ਪਤਾ 30 ਡਿਵਾਈਡ ਬਾਏ 6 ਇਹਦੇ ਬਰਾਬਰ ਹੀ ਹੁੰਦਾ 30 ਬਟੇ 6 ਦੇ। ਜੇ ਸਾਡੇ ਕੋਲ 2 ਡਿਵਾਈਡ ਬਾਏ 3 ਆ ਤਾਂ ਉਹ ਹੁੰਦਾ 2 ਬਟੇ 3 ਦੇ ਬਰਾਬਰ। ਇਹ 30 ਬਟੇ 6 ਦੇ ਆ, ਆਪਾਂ ਇਹਨੂੰ ਕੱਟਾਂਗੇ 6 ਏਕਮ 6, 6 5 30 ਇਕੁਅਲ ਟੂ 5। x ਸਾਡੇ ਕੋਲੇ ਆ ਗਿਆ 5। ਹੁਣ ਆਪਾਂ ਚੈੱਕ ਕਰਦੇ ਆ, ਆ 6 ਆ, x ਨੂੰ 5 ਪੁੱਟ ਕਰ ਦਿੰਦੇ ਆ, 6 ਇੰਟੂ 5 30, 30 ਇਕੁਅਲ ਟੂ 30 ਆ ਗਿਆ ਜੀ। ਉੱਤਰ ਸਾਡਾ ਬਿਲਕੁਲ ਸਹੀ ਆ। ਅਸੀਂ ਪੰਗਾ ਕੀ ਕਰ ਲੈਂਦੇ ਆ, ਕੀ ਗਲਤੀ ਕਰ ਲੈਂਦੇ ਆ, ਸਾਡੇ ਕੋਲ ਹੁੰਦਾ 6x ਇਕੁਅਲ ਟੂ 30। ਆਪਾਂ 6 ਨੂੰ ਕੀ ਕਰਦੇ ਆ, ਇੱਥੇ x ਇਕੁਅਲ ਟੂ 30 ਮਾਈਨਸ 6। ਆਪਾਂ ਇਹਨੂੰ ਸਮਝ ਜਾਂਦੇ ਆ ਵੀ ਇੱਥੇ ਜਿਹੜਾ 6 ਆ ਉਹ ਪਲੱਸ ਦਾ ਗਾ, ਇਹਦੇ ਨਾਲ ਲੱਗਿਆ ਹੋਇਆ। ਇਹ ਕੰਮ ਨਹੀਂ ਕਰਨਾ, ਇੱਥੇ 6 ਇੰਟੂ x ਆ, ਜੇ 6x ਆ, ਠੀਕ ਹੈ ਜੀ। ਕੱਲਾ 6 ਨਹੀਂ ਉੱਧਰ ਲੈ ਕੇ ਜਾਣਾ, ਜੇ 6 ਉੱਧਰ ਜਾਊਗਾ ਤਾਂ ਉਹ ਡਿਵੀਜ਼ਨ 'ਚ ਜਾਊਗਾ।
ओके है जी। तो यदा आप एक होर बड़ा वधिया तरीका कर लें जिन्हों कहते होंगे ने क्रॉस मल्टीप्लिकेशन। आप क्रॉस मल्टीप्लिकेशन भी करांगे पर नाल आप आ कर लीए डिवीजन वाला, जो एक्स नाल कुछ वंडिया होया होवे उदों देखते हैं की उत्तर आऊगा। हुण आ गया साडे कोले एक्स बटा 6 इक्वल टू 12, जां इहनूं कह लो ये आपां एक्स डिवाइड बाय 6 इक्वल टू 12 ऐ लिखिया होया ना। जदों वंडो च ऐ लिखिया होवे भाग करो ऐ लिखिया होवे उदों जिहड़ा आ पहली रकम हुंदी आ उत्ते आउंदी आ, ਜਿਹੜੀ उदों अगे रकम होंगी वो थले आउंदी है। एक्स बटा 6 ही हुंदा, इहनूं ऐ भी लिख सकते हैं। हुण जे असीं उत्तर कढना जे उरे एक्स बटा 6 लिखिया सानूं पता है उरे वंडो चान डिवाइड करिया हुआ उधर जाके की बनूगा मल्टीप्लाई, इहनूं इक्वल टू दे इधर ले जाना तां यह गुणा 6 हो जू। एक्स इक्वल टू साडे कोले आ जू 72, उवें इत्थे आ एक्स डिवाइड बाय 6 आ, जे उधर ले जाना गए 6 नूं तां बन जू मल्टीप्लाई बाय 6 इक्वल टू 12 इंटू 6 एक्स इक्वल टू 72। उत्तर आ गया साडे कोल। इह च पुट करके देख लैंदे आ। एक्स की थां ते 72 लिखता, 72 डिवाइड बाय 6 इक्वल टू 12, 6 एकम 6 6 12 72। लो जी साडा बिल्कुल ठीक आ, कोई गलती नहीं ये च। आपां इहनूं क्रॉस मल्टीप्लिकेशन नाल भी कर सकते हुंदे आ। 12 बटे 1 हुंदा ये है ना। मान लो साडे कोले आ गया एक्स बटे आही ले लैंदे आपां अगे 7 बटे एक्स इक्वल टू 21 आ। सानूं पता जो कोई कल्ली रकम लिखी है वहदा मतलब यही हुंदा बटे 1, बटा 1 भी लिख सकते हैं चाहे कल्ली रकम लिख दो। इनू असी क्रॉस मल्टीप्लाई करना होंदा जदों साडे कोल इस तरह रकमां होण। जे मान लो साडे कोले 6x इक्वल टू 5 बटे 4 आ है ना फ्रैक्शन च, तो आप इधरली नूं भी फ्रैक्शन च बना लांगे, दोनों नूं फ्रैक्शन च बना लांगे। जे दोनों फ्रैक्शन च साडे कोले 6x बटा 3 इक्वल टू 9 बटा 8 फिर तो साडे कोल सही हुई है, दोनों पहली फ्रैक्शन च। फिर आप इन्हां नूं क्रॉस मल्टीप्लाई कर सकते हुंदे आ। ਜਿਹੜਾ ਆਹਾਗਾ ਉਹ ਇੱਧਰ ਵਗ ਜੂ, ਜਿਹੜਾ ਆਹਾਗਾ ਉਹ ਇੱਧਰ ਆ ਜੂ। ਕ੍ਰੋਸ ਮਲਟੀਪਲਾਈ ਕਿਵੇਂ ਹੁੰਦਾ, ਐਕਸ ਵਾਲੀ ਰਕਮ ਨੂੰ ਆਪਾਂ ਕੋਸ਼ਿਸ਼ ਕਰਾਂਗੇ ਇੱਧਰ ਹੀ ਰੱਖ ਲਈਏ। ਐਕਸ ਜਿਹੜਾ ਇੱਧਰਲੇ ਪਾਸੇ ਤਹਾਂਗਾ ਉਹ ਇਹਦੇ ਨਾਲ ਆ ਕੇ ਗੁਣਾ ਹੋ ਜੂ। ਕ੍ਰੋਸ ਮਲਟੀਪਲੀਕੇਸ਼ਨ ਦੇਖੋ, ਕ੍ਰੋਸ ਮਲਟੀਪਲਾਈ ਕਹਿ ਲਓ ਚਾਹੇ ਮਲਟੀਪਲੀਕੇਸ਼ਨ, ਮਤਲਬ ਕ੍ਰੋਸ 'ਚ ਜਾ ਕੇ ਮਲਟੀਪਲਾਈ ਕਰਨਾ। ਇੱਥੇ ਵਿਚਾਲੇ ਕ੍ਰੋਸ ਲਾ ਦਿਓ, ਆ 21 ਨੂੰ ਇਹਦੇ ਨਾਲ ਗੁਣਾ ਕਰ ਲਓ, 7 ਨੂੰ ਇਹਦੇ ਨਾਲ ਕਰ ਲਓ, ਇਕੁਅਲ ਟੂ ਇੱਧਰ 1 ਸੀ ਗੁਣਾ 7 ਐਂ ਵੀ ਅਸੀਂ ਕਰ ਸਕਦੇ ਹਾਂ। ਇਹ ਸਾਡੇ ਕੋਲ ਬਣ ਗਿਆ 21x ਇਕੁਅਲ ਟੂ 7 ਇਹ ਆ ਗਿਆ। ਹੁਣ ਇੱਥੇ ਜਦੋਂ 21x ਆ ਗਿਆ ਸਾਡੇ ਕੋਲੇ, ਉਹਨੂੰ ਅੱਗੇ ਆਪਾਂ x ਨੂੰ ਕਿਵੇਂ ਕੱਢਾਂਗੇ, x ਇਕੁਅਲ ਟੂ 7 ਬਟੇ 21 ਆ ਗਈ ਜੀ ਕਹਾਣੀ। ਹੁਣ ਉਦੋਂ ਬਾਅਦ ਇਹਨੂੰ ਆਪਾਂ ਕੱਟ ਲਾਂ, 7 ਏਕਮ 7 7 ਤੀ 1 x ਇਕੁਅਲ ਟੂ 1 ਬਟਾ 3 ਆ ਗਿਆ ਸਾਡੇ। ਅਸੀਂ ਇਹਦੇ ਆਪਦੇ ਬੜੇ ਸ਼ਾਰਟਕੱਟ ਵੀ ਬਣਾ ਸਕਦੇ ਹੋ, ਸਾਡੀ ਮਰਜ਼ੀ ਆ। ਦੇਖੋ ਆਪਾਂ ਬਣਾ ਲੈਂਦੇ ਆ। ਅਗਲਾ ਸਵਾਲ ਆਪਾਂ ਟਰਾਈ ਕਰਦੇ ਹਾਂ। ਲਓ ਜੀ ਇਹ ਆ ਗਿਆ x ਬਟਾ 3 ਇਕੁਅਲ ਟੂ 14 ਬਟੇ 9। ਪਹਿਲਾਂ ਤਾਂ ਇਹਨੂੰ ਆਪਾਂ ਕ੍ਰੋਸ ਮਲਟੀਪਲਾਈ ਵਾਲੇ ਨਾਲ ਹੀ ਕਰ ਲਈਏ, ਠੀਕ ਹੈ ਜੀ। ਇਹਨੂੰ ਇੱਥੇ ਜਾ ਕੇ ਮਲਟੀਪਲਾਈ ਕਰੋ x ਨਾਲ, x ਇੰਟੂ 9 ਇਕੁਅਲ ਟੂ ਆ 3 ਆ ਉਹਨੂੰ 14 ਨਾਲ ਗੁਣਾ ਕਰੋ ਇੰਟੂ 3। ਜਿਹੜਾ ਇੱਥੇ ਡਿਨੋਮੀਨੇਟਰ ਆ ਇਹ ਥੱਲੇ ਉਹ ਤਾਂ ਵਾਲੇ ਨਾਲ ਗੁਣਾ ਹੋ ਜੂ ਨਿਊਮੀਨੇਟਰ ਨਾਲ, ਜਿਹੜਾ ਇੱਥੇ ਡਿਨੋਮੀਨੇਟਰ ਆ ਉਹ ਇੱਧਰ ਗੁਣਾ ਹੋ ਜੂ ਆ ਕੇ ਤਾਂ। ਇਹ ਹੁੰਦਾ ਕ੍ਰੋਸ ਮਲਟੀਪਲਾਈ। ਇਹ ਬਣ ਜੂ ਸਾਡੇ ਕੋਲੇ। ਹੁਣ ਦੇਖੋ ਚਾਹੇ ਤਾਂ ਅਸੀਂ ਉਰੇ ਸੋਲਵ ਕਰ ਲਈਏ 9x ਇਕੁਅਲ ਟੂ 14 ਤੀਏ 42, ਚਾਹੇ ਤਾਂ ਐਂ ਕਰਕੇ ਰੱਖ ਲਓ, ਚਾਹੇ ਕੀ ਕਰੋ ਜੇ ਆਹ ਸਟੈਪ ਵੀ ਅਸੀਂ ਵਿੱਚੋਂ ਕੱਟਣਾ ਹੀ ਆ ਹੈ ਨਾ। ਫਿਰ ਸਾਨੂੰ ਪਤਾ x ਨੂੰ ਗੁਣਾ 9 ਨਾਲ ਕਰਿਆ ਹੋਇਆ, 9 ਉਰੇ ਗੁਣਾ ਚ ਹੈ ਨਾ, ਤਾਂ ਫਿਰ ਇਹ ਕੀ ਬਣ ਜੂ ਇੱਧਰ ਜਾ ਕੇ 14 ਇੰਟੂ 3 ਉਵੇਂ ਰੱਖਤਾ ਡਿਵਾਈਡ ਬਾਏ 9। ਇਹ 9 ਉੱਧਰ ਜਾ ਕੇ ਡਿਵਾਈਡ 'ਚ ਬਣ ਜੂਗਾ, ਵੰਡੋ ਕਰਾਂਗੇ ਫਿਰ ਆਪਾਂ ਇਹਦੇ ਨਾਲ। 3 ਏਕਮ 3 3 ਤੀਏ 9 ਕੱਟ ਤੇ ਹੁਣ ਇਹ ਸਾਡੇ ਕੋਲ ਉੱਤਰ ਆ ਗਿਆ 14 ਬਟੇ 3। x ਇਕੁਅਲ ਟੂ ਸਾਡੇ ਕੋਲ 14 ਬਟੇ 3 ਉੱਤਰ ਆ ਗਿਆ। ਓਕੇ ਹੈ ਜੀ, ਕਹਾਣੀ ਸਹੀ ਹੋ ਗਈ ਬਿਲਕੁਲ। ਹੁਣ ਆਪਾਂ ਦੇਖੋ ਹੋਰ ਵੀ ਇੱਕ ਬੜਾ ਵਧੀਆ ਤਰੀਕਾ ਕਰ ਸਕਦੇ ਜੇ ਅਸੀਂ ਇਸ ਤਰ੍ਹਾਂ ਕ੍ਰੋਸ ਮਲਟੀਪਲਾਈ ਨਹੀਂ ਕਰਨਾ। ਜੇ ਸਾਡੇ ਕੋਲੇ ਹੁੰਦਾ x ਬਟੇ 3 ਇਕੁਅਲ ਟੂ 14 ਬਟੇ 9 ਆਹਾ ਸਾਡੇ ਕੋਲੇ, ਆਪਾਂ ਕੀ ਕਰਨਾ ਹੁੰਦਾ, ਜਿਹੜੀ x ਵਾਲੀ ਰਕਮ ਆ ਉਹਨੂੰ ਇੱਧਰ ਹੀ ਰੱਖੋ, x ਨੂੰ ਇੱਧਰ ਹੀ ਰੱਖ ਲਿਆ, 14 ਬਟੇ 9 ਨੂੰ ਵੀ ਉਵੇਂ ਹੀ ਰੱਖਿਆ ਆਪਾਂ ਇੱਧਰ ਇਕੱਲਾ x ਰੱਖ ਲੈਂਦੇ ਜਿੱਦਾਂ x ਦੀ ਵੈਲਿਊ ਲੱਭਣੀ ਆ। 3 ਆ ਜਿਹੜਾ ਉਹ ਡਿਵੀਜ਼ਨ 'ਚ ਆ, ਵੰਡੋ 'ਚ ਆ, ਬਟਿਆਂ 'ਚ ਹੈ ਨਾ, ਬਟਾ 3 ਆ ਨਾ, ਤਾਂ ਉੱਧਰ ਜਾ ਕੇ ਇਹ ਕੀ ਉਹ ਮਲਟੀਪਲਾਈ। ਲਓ ਜੀ ਤਾਂ ਜਾ ਕੇ ਮਲਟੀਪਲਾਈ ਹੋ ਗਿਆ, ਉੱਤਰ ਤਾਂ ਵੀ ਉਹੀ ਆ 3 ਏਕਮ 3 3 3 9 x ਇਕੁਅਲ ਟੂ 14 ਬਟੇ 3। ਦੇਖੋ ਸਾਡੇ ਕੋਲ ਬੜੇ ਤਰੀਕੇ ਨੇ, ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਤਰੀਕਾ ਵਰਤ ਲਓ। ਇੱਕ ਹੋਰ ਤੁਹਾਨੂੰ ਬੜਾ ਵਧੀਆ ਦੱਸ ਦਈਏ, ਮੰਨ ਲਓ ਸਾਡੇ ਕੋਲ ਆ ਗਿਆ 2x ਪਲੱਸ 4 ਇਕੁਅਲ ਟੂ 8। ਅਸੀਂ ਇੱਥੇ ਇੱਕ ਨਵਾਂ ਕੁੰਡਾ ਨਹੀਂ ਕਰ ਦੇਣਾ, ਇਹ ਸਪੀਡ ਨਹੀਂ ਫੜਨੀ ਵੀ ਕਿਤੇ ਕਰ ਦਈਏ x ਪਲੱਸ 4 ਇਕੁਅਲ ਟੂ 8 ਬਟੇ 2 ਵੀ ਆ 2 ਤਾਂ ਇੱਥੇ ਗੁਣਾ 'ਚ ਸੀ x ਨਾਲ ਹੈ ਨਾ, ਉੱਧਰ ਜਾ ਕੇ ਉਹਨੂੰ ਵੰਡੋ 'ਚ ਆਪਾਂ ਕਰ ਦਈਏ। ਦੇਖੋ ਗੁਣਾ ਵੰਡੋ ਵਾਲਾ ਲੌਜਿਕ ਠੀਕ ਆ, ਪਰ ਜਿਹੜਾ 2 ਸੀ ਨਾ ਉਹ ਕੱਲੇ x ਨਾਲ ਸੀ, ਉਹ ਕੱਲਾ ਐ ਉੱਧਰ ਕਿਵੇਂ ਵਗ ਜੂਗਾ ਉਹ। ਜੇ ਉਹ ਇਹਨਾਂ ਦੋਨਾਂ ਨਾਲ ਹੁੰਦਾ ਫਿਰ ਤਾਂ ਅਸੀਂ ਉੱਧਰ ਇਹਨੂੰ ਲੈ ਜਾਂਦੇ, ਕੱਲੇ ਨੂੰ ਨਹੀਂ ਇਹਨੂੰ ਅਸੀਂ ਚੱਕ ਕੇ ਲਿਜਾਣਾ ਹੁੰਦਾ ਨਾ। ਫਿਰ ਅਸੀਂ ਇਹਨੂੰ ਸੋਲਵ ਕਿਵੇਂ ਕਰਾਂਗੇ, ਫਿਰ ਅਸੀਂ ਇਹਨੂੰ ਕਰਾਂਗੇ 2x ਪਲੱਸ 4 ਇਕੁਅਲ ਟੂ 8 ਹੈਗਾ ਨਾ,
2x ਨੂੰ ਪਹਿਲਾਂ ਹੀ ਰੱਖਾਂਗੇ। x ਨਾਲ ਜਿਹੜੀ ਵੀ ਰਕਮ ਆ ਜੇ ਉਹਦੇ ਨਾਲ 2-3 ਹੋਰ ਰਕਮ ਆ ਨਾ ਫਿਰ ਉਹਨੂੰ ਛੇੜਛਾੜ ਨਹੀਂ ਕਰਨੀ, ਚਾਹੇ 2x ਆ ਚਾਹੇ 3x। ਹੁਣ 2x ਇਹਨੂੰ ਇਕੱਲੇ ਨੂੰ ਹੀ ਰੱਖਾਂਗੇ। 2x = 8 ਇੱਧਰ ਹੈਗਾ, 4 ਇੱਧਰ ਪਲੱਸ ਦਾ -4, 2x = ਸਾਡੇ ਕੋਲ ਆ ਗਿਆ ਫਿਰ 4। ਹੁਣ ਇਹਨੂੰ 2 ਨੂੰ ਉੱਧਰ ਲਿਜਾ ਸਕਦੇ ਹਾਂ ਆਪਾਂ। ਹੁਣ ਇੱਥੇ 2 × x ਉੱਧਰ ਡਿਵਾਈਡ ਦਾ ਕਰ ਦਿਓ, x = 4/2 = 2। ਲਓ ਜੀ 2 ਉੱਤਰ ਆ ਗਿਆ। ਹੁਣ ਆਪਾਂ ਕੱਢ ਕੇ ਦੇਖਦੇ ਹਾਂ ਇੱਥੇ ਭਰ ਕੇ, 2 × 2 + 4 = 8। ਹਾਂ 2 × 2 4 ਹੁੰਦੇ, 4 + 4 = 8। ਹੁਣ ਆਪਾਂ ਆਪਦੇ ਤਰੀਕੇ ਨਾਲ ਵੀ ਦੇਖਦੇ ਹਾਂ, ਜੇ ਆਪਾਂ ਉਵੇਂ ਕਰ ਲੈਂਦੇ ਤਾਂ ਕੀ ਗੱਲ ਹੁੰਦੀ। ਫਿਰ ਆਪਾਂ ਕਰਨਾ ਸੀ ਉਰੇ 2x + 4 = 8 ਦਿੱਤਾ ਹੋਇਆ ਸੀ ਨਾ, ਫਿਰ ਆਪਾਂ ਕਰਦੇ x + 4 = 8/2। ਅਸੀਂ 2 ਇੱਥੋਂ ਕੱਲਾ ਹੀ ਚੱਕ ਕੇ ਲੈ ਗਏ ਪਹਿਲੀ, x + 4 = 2 × 2 2 × 4 8 4, x = ਆ 4 ਇੱਧਰ ਪਲੱਸ ਦਾ ਹੈਗਾ ਜੀ, ਆ 4 ਉਰੇ ਪਲੱਸ ਦਾ ਉੱਧਰ ਜਾ ਕੇ ਮਾਈਨਸ ਦਾ ਹੋ ਜੂ, 4 - 4 x = 0। x ਤਾਂ 0 ਆ ਗਿਆ ਭਾਈ। ਹੁਣ ਇੱਥੇ ਆਪਾਂ ਪੁੱਟ ਕਰਕੇ ਦੇਖੀਏ 2x + 4 = 8 'ਚ x 0, 2 × 0 ਤਾਂ 0 ਹੁੰਦਾ, 0 + 4 = 8 ਸਹੀ ਆਊਗਾ, ਗਲਤ ਹੋ ਗਿਆ। ਇਸ ਕਰਕੇ ਜਦੋਂ ਸਾਡੇ ਕੋਲੇ ਇੱਥੇ ਹੈ ਨਾ 2x + 4 + 5 - 9 ਐ ਵੱਡੀਆਂ ਰਕਮਾਂ ਹੋਣ, ਉਦੋਂ ਅਸੀਂ ਆ ਜਿਹੜਾ 2 ਮਲਟੀਪਲਾਈ ਵਾਲਾ ਜਿਹੜਾ 2x ਆ ਉਹਨੂੰ ਉਨਾ ਚਿਰ ਨਹੀਂ ਛੇੜਨਾ ਜਿੰਨਾ ਚਿਰ ਉਹ ਕੱਲਾ ਨਹੀਂ ਰਹਿ ਜਾਂਦਾ। ਜਦੋਂ ਇਹ ਸਾਰੇ ਉੱਧਰ ਵਗ ਜਾਣ ਫੇਰ ਛੇੜ ਲਓ, ਉਹਨਾਂ ਚਿਰ ਨਹੀਂ ਛੇੜਨਾ। ਇੱਕ ਹੋਰ ਬੜੀ ਵਧੀਆ ਗੱਲ ਆ, ਦੇਖੋ ਸਾਡੇ ਕੋਲ ਜੇ ਆ ਗਿਆ 2x = 8 - 3, ਆਪਾਂ ਕੀ ਕਰਾਂਗੇ ਫਿਰ ਆਪਾਂ ਕਰ ਦਾਂਗੇ x = ਅਸੀਂ ਕਹਿ ਦਾਂਗੇ 2 ਉੱਧਰ ਜਾ ਕੇ ਡਿਵਾਈਡ ਦਾ, x = 8/2 - 3। ਇਹ ਬਣ ਜੂ 2 × 2 2 × 4 8, x = 4 - 3 = 1 ਆ ਗਿਆ ਉੱਤਰ ਭਾਈ। ਹੁਣ ਆਪਾਂ ਇੱਥੇ ਪੁੱਟ ਕਰਕੇ ਦੇਖੀਏ 2 × 1 2 = 8 - 3, ਆ ਤਾਂ 5 ਹੁੰਦਾ 2 ਆ, ਇਹ ਤਾਂ ਉੱਤਰ ਹੀ ਗਲਤ ਵਗ ਗਿਆ। ਗਲਤ ਕਿਉਂ ਵਗ ਗਿਆ? ਕਿਉਂਕਿ ਆਪਾਂ 2 ਨੂੰ ਇੱਧਰ ਲੈ ਗਏ ਪਰ ਇਹਦੇ 1 ਦੇ ਥੱਲੇ ਲੈ ਗਏ। ਇੱਥੇ ਗਲਤੀ ਨਹੀਂ ਕਰਨੀ, 2x = 8 - 3 ਲਿਖਿਆ ਨਾ, ਤਾਂ ਜੇ ਆਪਾਂ 2 ਨੂੰ ਉੱਧਰ ਲਿਜਾਣਾ ਤਾਂ ਉਹ ਆਊ 8 - 3 / 2। ਇਹ ਦੋਨਾਂ ਦੇ ਥੱਲੇ ਆਊਗਾ। ਚਾਹੇ ਜੇ ਐਂ ਨਹੀਂ ਲਿਖਣਾ ਤਾਂ ਲਿਖ ਲਓ x = 8/2 - 3/2, ਚਾਹੇ ਐਂ ਲਿਖ ਲਓ ਚਾਹੇ ਦੋਨਾਂ ਦੇ ਥੱਲੇ ਲਿਖ ਲਓ। 8 ਚੋਂ 3 ਕੱਢੇ 5, ਫਿਰ ਇਹ 5/2 ਉੱਤਰ ਆਊਗਾ। ਠੀਕ ਹੈ ਜੀ, ਇਹ ਕਹਾਣੀ ਨੂੰ ਸਮਝੋ ਵੀ ਅਸੀਂ x ਨੂੰ ਕਿਵੇਂ ਕੱਟ ਕਰਨਾ, ਕਿਵੇਂ ਉੱਧਰ ਲੈ ਕੇ ਜਾਣਾ। ਇਹ ਆ ਸਾਡੇ ਕੋਲੇ ਸਵਾਲ ਜਦੋਂ ਅਸੀਂ x ਕੱਢਣਾ ਹੋਵੇ। ਹੁਣ ਦੇਖੋ ਦੇਣ ਨੂੰ ਤਾਂ ਹਨਾ ਤੁਹਾਨੂੰ ਜਿੰਨੀਆਂ ਮਰਜ਼ੀ ਐਕਸਰਸਾਈਜ਼ ਦੇ ਦਿਓ ਵੀ ਆਹ ਸਵਾਲ ਕੱਢੋ ਆ ਕੱਢੋ, ਤੁਸੀਂ ਆਪ ਹੀ ਬਣਾ ਲਓ। ਆਪਾਂ ਇੱਥੇ ਆਪ ਹੀ ਬਣਾਏ ਸੀ, ਇੱਥੇ ਖੜੇ ਖੜੇ ਨੇ ਲਿਖ ਲਏ ਸੀ। ਤੁਸੀਂ ਆਪ ਹਨਾ 10-15 ਸਵਾਲ ਲਿਖ ਲਓ ਆਪਦੇ ਰਜਿਸਟਰ ਤੇ ਆਪਦੀ ਨੋਟਬੁੱਕ ਤੇ, ਫਿਰ ਉਹਨਾਂ ਦਾ ਹੱਲ ਕਰੋ, ਦੇਖੋ ਵੀ ਸਹੀ ਆ। ਜਦੋਂ ਉੱਤਰ ਆ ਗਿਆ x ਦਾ ਆਪਾਂ ਇਹਦੇ 'ਚ ਪੁੱਟ ਕਰਕੇ ਦੇਖ ਲਾਂਗੇ। ਹੁਣ ਸਾਨੂੰ ਪਤਾ -14 = 20, ਇੱਥੇ 34 ਉੱਤਰ ਆਇਆ ਸੀ x ਦਾ, ਫੇਰ ਹੀ ਸਹੀ ਹੈ। 34 ਚੋਂ 14 ਕੱਢੇ 20, ਚੈੱਕ ਤਾਂ ਅਸੀਂ ਕਰ ਹੀ ਸਕਦੇ ਹਾਂ। x ਦੀ ਵੈਲਿਊ ਪੁੱਟ ਕਰਕੇ ਚੈੱਕ ਕਰੋ ਤੇ ਦੇਖੋ ਤੁਹਾਡਾ ਕਿੰਨੇ ਸਹੀ ਜਾਂਦੇ ਆ, ਤੁਹਾਨੂੰ ਸਮਝ ਆ ਗਿਆ ਕਿ ਨਾ। ਜੇ ਨਹੀਂ ਸਮਝ ਆਇਆ ਤਾਂ ਪਹਿਲਾਂ ਵਾਲੀਆਂ 2 ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਉਹ 'ਚ ਕੁਛ ਇਹੋ ਜਿਹੀਆਂ ਗੱਲਾਂ ਆਪਾਂ ਕਰੀਆਂ ਜਿਹੜੀਆਂ ਇਹਨਾਂ ਨਾਲ ਲਿੰਕ ਕਰਦੀਆਂ। ਤੇ ਫਿਰ ਇਹ ਵੀਡੀਓ ਨੂੰ ਦੁਬਾਰੇ ਫੇਰ ਦੇਖ ਲਿਓ, ਤੁਹਾਨੂੰ ਕਹਾਣੀ ਸਮਝ ਆ ਜੂ। ਪੂਰੀ ਉਮੀਦ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।